ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਮਾਲਪੂੜੇ ਬਣਾਉਣੇ ਸਿਖਾਵਾਂਗੇ। ਅੱਜ ਮੌਸਮ ਵੀ ਕਾਫੀ ਵਧੀਆ ਹੈ। ਇਹ ਸੂਜੀ ਹੈ, ਇਹ ਆਟਾ ਹੈ, ਇਹ ਖੰਡ ਹੈ ਥੋੜੀ ਜਿਹੀ, ਤੇ ਇਹ ਥੋੜੀਆਂ ਜਿਹੀਆਂ ਲਾਚੀ ਦੇ ਦਾਣੇ ਨੇ। ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਜਿੰਨਾ ਤੁਹਾਨੂੰ ਚਾਹੀਦਾ ਹੈ। ਤੇ ਮੈਂ ਆਪਣੇ ਹਿਸਾਬ ਨਾਲ ਕੋਲੀ ਲੈ ਸੂਜੀ ਦੀ ਵਿੱਚ ਮੈਂ ਪਾਵਾਂਗੀ ਆਟਾ, ਖੰਡ ਵੀ ਪਾ ਦਾਂਗੇ, ਮਿਕਸ ਕਰ ਲਓ। ਚੰਗੀ ਤਰ੍ਹਾਂ ਹੁਣ ਇਹਨੂੰ ਮਿਕਸ ਕਰ ਲਿਆ ਹੈ। ਹੋਰ ਇਹਨੂੰ ਅਸੀਂ ਹੁਣ ਅੱਧੇ ਘੰਟੇ ਵਾਸਤੇ ਰੱਖ ਦਵਾਂਗੇ। ਬਾਅਦ ਵਿੱਚ ਬਣਾਵਾਂਗੇ ਇਹਦੇ ਮਾਲਪੂੜੇ। ਅੱਧੇ ਘੰਟੇ ਵਾਸਤੇ ਰੱਖ ਦਵਾਂਗੇ ਤਾਂ ਕਿ ਇਹ ਥੋੜਾ ਠੀਕ ਸੰਘਣਾ ਹੋ ਜਾਏ। ਰੈਸਟ ਵਾਸਤੇ ਰੱਖ ਦਿੱਤਾ ਹੋਇਆ ਹੈ। ਢੱਕ ਕੇ ਰੱਖ ਦਵਾਂਗੇ। ਇਸ ਤਰ੍ਹਾਂ ਸਾਡੇ ਮਾਲਪੂੜੇ ਬਣ ਜਾਣੇ ਨੇ। Just be honest, I've been in my head. Reinforce my walls with all these hypotheticals. When it comes to you, no